दंडात बंदन बंदन
समर्थ कलयुग तारण तरण समर्थ कलयुग सुनत समाद शब्द जिसके रे सुनत समाद शब्द जिसके कर मन मेरे
हुन दुखन नास सुखदायक सूरा हुन दुखन नास सुखदायक सुरा जो धरत से आन बसे तेरे जो धरत ध्यान बसत तेह मेरे गुरु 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 गुर कर मन मेरे गुरु पूरा पुरख हृदय हर सिमरत पूरा पुरख हृदय सिमरत मुख देखत मुख देखत अग जाए परे रे देखते अग जाए परे रे गुरु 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 गुर कर मन मेरे गुरु जो हर बुद्ध रिद्ध सिद्ध चाहत जो हर बुद्ध रिद्ध सिद्ध चाहत गुरु गुरु गुर कर मन मेरे गुरु गुरु गुर कर मन गुरु
गुरु गुरु गुर कर मन में गुरु गुरु गुर कर मन मेरे तारन तरन समरथ काल युग तारन तरन समरथ काल युग सुनत समाद सुनत समाद शब्द जिसके रे गुरु गुरु गुर कर मन मोर गुरु गुरु गुर कर मन मोर गुरु बिना मैं नहीं हो समरथ गुरु सिर हाथ धरे हो समरथ गुरु सिर हाथ धरे हो गुर कीनी कृपा हर नाम दियो जिस देख चरण अघन हरियो निसुबासर एक समान ध्यान शब्दावली एक एक लफज अपनी थां में बड़ी बड़ी फिलोसफी समोई बैठा मैं ते कई बार हैरान हुआ संसारिक पक्ष तो जे असी देखिए इतिहास दे पन्ने कि गुरु ने कोई दुनियावी किसे कॉलेज विच यूनिवर्सिटी विच कोई ऐसी वड्डी समाजिक डिग्री ले सी जिंदे अधीन शब्दावली दी इन्नी गहराई विच जान दा अवसर मिलिया होवे जे श्री गुरु ग्रंथ साहिब पातशाह जी विचों गुरु दे राही अज दी अजोके युग दी वड्डी साइंस दी अथॉरिटी वाल देखिए ता हैरान होई दा गुरु भी एडा वड्डा साइंसदान है जिहड़ियां गल्लां अज दी साइंटिफिक नाल साइंस कह रही है मन रही ओ गल्लां गुरु 500 वरे पहला कही जांदा है अज तो 100 वार पहले ही चले जाइए स्कूल नहीं सुन होंगे कॉलेज नहीं सुन होंगे यूनिवर्सिटियां नहीं सुन शब्द कोश इन्ने नहीं सुन होंगे लिटरेचर ते किताबां मनुखता को इन्ने साधन नहीं सुन कलम दा तनी कोई कोई किसे खिते विच कोई विरला पैदा हुंदा सी ते जो कुछ ओ लिख दिंदा सी ओही तथास तू पर हैरान हुंना जदों गुरु दी श्री गुरु ग्रंथ साहिब विच रखी हुई शब्दावली देखना हुण जरा सोचियो गुरु आख रिहा है Mm-hmm.
मिस बासर एक समान ध्यान ए ना होवे दिने तू कुछ होर होवे रात नू कुछ होर होवे जदो तेरी लोड़ होवे तू कुछ होर सोचदा होवे जदो तेरी लोड़ लंघ जाए तेरी सोच दी चाल दिशा बदल जाए। सतगुरु कहंदे ने निस्बासर दिन रात एक समान ध्यान। जे गुरु नाल भी ध्यान जोड़े ता दिन रात इक्को जिहा, हर वक्त तेरा ध्यान जुड़िया रहना चाहिए। कारण सवैया है श्री गुरु ग्रंथ साहिब विचो, इनू आप अज विचारना है। कहंदे ने गुरु गुरु गुर कर मन मोर, गुरु बिना मैं नहीं हो, सतगुरु होए दयाल तो शरदा पूरी है, सतगुरु होए दयाल ना कब हूं झूरी है। सतगुरु होए दयाल तां दुख न जानी है, सतगुरु होए दयाल तां हर रंग मानी है। सतगुरु होए दयाल तां जम का डर के हा, सतगुरु होए दयाल तां सब ही सुख दया, सतगुरु होए दयाल तां नम निद पाई है, तां नम निद पाई है। गुरु बिना मैं नाही हो, रब के सुत को तिन त्रास कहा, रब के सुत को तिन त्रास कहा, जो चरण गुरु चित लावत है जम का डर के हा। त्रास के डर ते शास्त्रां दे मुताबिक जम मौत जिहड़ी है ओ सूरज दी, सूरज दा पुत्तर है जम। रब कहंदे ने सूरज नू, हुण समझा रहे ने जिसनू समझाना है उनकी बोली विच समझाना है। हिंदूइज्म ते हिंदू चौगिरदे नू समझाण लई उनकी एग्जाम्पल वरत रहे ने। कहंदे ने भरिया तेनू रब दे पुत्तर दा डर है ना, सूरज दे पुत्तर तू कंबी जाना, ले मैं तेनू सुरक्षित करना। रब के सुत को तिन त्रास कहा, जो चरण गुरु चित लावत है, निस्बासर एक समान ध्यान। सुनाम सुने सुत भान, इत भी ओ फजा गए भान कहने सूरज उथे रब का सुत है, इथे पान का सूरज सुत है। सुनाम सुने सुत पान डरियो, तेरे को तो मौत डरेगी। जिस दिन तू गुरु नाल जुड़ जाएगा
ਤੇਰੇ ਕੋਲੋਂ ਮੌਤ ਡਰੇਗੀ, ਤੂੰ ਮੌਤ ਤੋਂ ਡਰ ਰਿਹਾ। ਸੋ ਨਾਮ ਸੁਣੇ, ਸੁੱਤ ਭਾਣ ਡਰੇ ਹੋ, ਜਿਹੜਾ ਭਾਣ ਦਾ ਸੂਰਜ ਦਾ ਪੁੱਤਰ ਜਮ ਹੈ ਉਹ ਤੇਰੇ ਕੋਲੋਂ ਡਰੇਗਾ। ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਹੀਂ ਹੋਰ, ਗੁਰ ਕੀ ਟੇਕ ਰਹੋ ਦਿਨ ਰਾਤ, ਜਾਂ ਕੀ ਕੋਈ ਨਾ ਮਿਟੇ ਦਾਤ। ਗੁਰੂ ਗੁਰੂ ਗੁਰ ਕਰ ਮਨ ਮੇਰੇ। ਮਨ ਜੀਵਨ ਦਾ ਕਿੱਡਾ ਆਸਾਨ, ਸੁਰੱਖਿਅਤ ਤੇ ਨਿਸ਼ਚਿੰਤ ਕਰਨ ਵਾਲਾ ਇੱਕ ਰਸਤਾ ਹੈ। ਮਨੁੱਖ ਨੂੰ ਜ਼ਿੰਦਗੀ ਵਿੱਚ ਇਹਨਾਂ ਚੀਜ਼ਾਂ ਦਾ ਡਰ ਹੈ, ਕਿੰਨਾ ਚੀਜ਼ਾਂ ਦਾ, ਪਾਪਾਂ ਦਾ ਵੀ ਡਰ ਹੈ। ਐਸੀ ਗੱਲ ਨਹੀਂ, ਪਾਪ ਕਰਦਾ ਹੈ ਅਤੇ ਅੰਦਰੋਂ ਡਰਦਾ ਹੈ। ਚੋਰੀ ਕਰਨ ਵਾਲਾ ਇਹ ਨਹੀਂ ਵੀ ਡਰਦਾ ਨਹੀਂ, ਉਹਦਾ ਸੁਭਾਅ ਬਣ ਗਿਆ ਚੋਰ ਹੈ। ਪਰ ਡਰ ਉਹਦੇ ਹਿਰਦੇ ਦੇ ਕਿਸੇ ਕੋਨੇ ਵਿੱਚ ਬੈਠਾ ਹੈ। ਸੁਭਾਅ ਬਣਨ ਤੋਂ ਬਾਅਦ ਇਹ ਨਹੀਂ ਕਿ ਉਹਦੀ ਵਿਚਾਰ ਖਤਮ ਹੋ ਜਾਏ, ਉਹਦਾ ਡਰ ਖਤਮ। ਜ਼ਰਾ ਕੁ ਆਹਟ ਹੁੰਦੀ ਹੈ ਚੋਰੀ ਕਰਦਿਆਂ, ਚੌਕਸ ਹੋ ਜਾਂਦਾ, ਕਿਤੇ ਮੈਨੂੰ ਕੋਈ ਦੇਖ ਤਾਂ ਨਹੀਂ ਰਿਹਾ। ਪਾਪ ਕਰਨ ਵਾਲਾ ਮੁਕਰਦਾ, ਪਾਪ ਕਰੇ ਕਰ ਮੁਕਰ ਪਾਵੇ, ਗੁਰਬਾਣੀ। ਪਾਪ ਕਰਨ ਵਾਲਾ ਮੁਕਰਦਾ ਕਿਉਂ ਹੈ, ਕਿਉਂ ਨਹੀਂ ਕਹਿੰਦਾ ਮੈਂ ਪਾਪ ਕੀਤਾ ਹੈ? ਕਿਉਂਕਿ ਡਰਦਾ ਹੈ, ਉਹਨੂੰ ਪਤਾ ਹੈ ਮੈਂ ਗੁਨਾਹ ਕਰ ਰਿਹਾ, ਗਲਤ ਕਰ ਰਿਹਾ। ਬਲਕਿ ਇੱਥੋਂ ਤੱਕ ਕਿ ਉਹ ਆਪਣਾ ਭੇਖ ਜਿਹੜਾ ਹੈ ਉਹ ਪਾਪ ਕਰਨ ਵਾਲਾ, ਪਾਪੀ ਵਾਲਾ ਭੇਖ ਨਹੀਂ ਬਣਾਉਂਦਾ, ਭੇਖ ਸਾਧਾਂ ਵਾਲਾ ਬਣਾਉਂਦਾ ਹੈ। ਭੇਖ ਕਰੇ ਨਿਰਬਾਨੇ, ਪਾਪ ਕਰੇ ਕਰ ਮੁਕਰ ਪਾਵੇ, ਭੇਖ ਕਰੇ ਨਿਰਬਾਨੇ। ਹੁਣ ਗੱਲ ਸਿਰਫ ਇਹ ਹੈ, ਕਿਉਂਕਿ ਜਾਣਿਤ ਦੂਰ ਤੁਮੈ ਪ੍ਰਭ ਨੇਰ, ਸਿਰਫ ਫਰਕ ਇੰਨਾ ਹੈ ਕਿ ਉਹ ਦੇਖਣ ਵਾਲੇ ਨੂੰ ਦੂਰ ਸਮਝਦਾ ਹੈ, ਉਹ ਸਮਝਦਾ ਮੈਨੂੰ ਕੋਈ ਨਹੀਂ ਦੇਖ ਰਿਹਾ। ਜਾਣਿਤ ਦੂਰ ਤੁਮੈ, ਇਹ ਪ੍ਰਭੂ ਤੂੰ ਨੇੜੇ ਹੈ, ਉਹ ਤੈਨੂੰ ਦੂਰ ਸਮਝਦਾ ਹੈ। ਹੁਣ ਇੱਥੇ ਇੱਕ ਖਿਆਲ ਦਿੱਤਾ ਨੇ, ਕਹਿੰਦੇ ਨੇ ਜਿਸ ਦਿਨ ਤੂੰ ਗੁਰੂ ਨਾਲ ਜੁੜਨਾ, ਗੁਰੂ ਤੇਰੀ ਬੁੱਧ ਬਦਲਦਾ ਹੈ। ਆਖਰੀ ਲਾਈਨ ਜਿਹੜੀ ਇਸ ਸਵਈ ਦੀ, ਉਹਦੇ ਵਿੱਚ ਸਪਸ਼ਟ ਕੀਤਾ ਨੇ, ਕਹਿੰਦੇ ਨੇ ਗੁਰੂ ਗੁਰੂ ਗੁਰ ਕਰ ਮਨ ਮੇਰੇ। ਕਿਉਂ ਕਰ? ਜੋ ਹਰ ਬੁੱਧ ਰਿੱਧ ਸਿੱਧ ਚਾਹਤ, ਇਹੋ ਚੀਜ਼ਾਂ ਨੇ ਮਨੁੱਖ ਦੀਆਂ ਲੋੜ ਦੀਆਂ। ਪੈਦਾਇਸ਼ ਤੋਂ ਬਾਅਦ ਇਹਨਾਂ ਚੀਜ਼ਾਂ ਦੀ ਥੋੜ ਮਸ, ਔਰ ਇਹਨਾਂ ਦੇ ਸਹਾਰੇ ਹੀ ਉਹ ਜੀਵਨ ਗੁਜ਼ਾਰਦਾ। ਜਿੰਨੀ ਡਿਵੈਲਪਮੈਂਟ ਹੈ, ਜਿਹਨੂੰ ਅਸੀਂ ਕਹਿੰਦੇ ਹਾਂ ਸੰਸਾਰ ਅੰਦਰ ਵਿਕਾਸ, ਉਹ ਵਿਕਾਸ ਤਾਂ ਖੜਾ ਹੀ ਬੁੱਧ 'ਤੇ ਹੈ, ਮਤ 'ਤੇ ਹੈ। ਅਤੇ ਮਤ ਕਿੱਥੋਂ ਮਿਲਣੀ ਹੈ? ਸਤਿਗੁਰੂ ਨੇ, ਬਾਬਾ ਕਬੀਰ ਜੀ ਨੇ ਇੱਕ ਥਾਂ 'ਤੇ ਬੜੀ ਖੂਬਸੂਰਤ ਗੱਲ ਦਾ ਜਵਾਬ ਦਿੱਤਾ, ਕਹਿਣ ਲੱਗੇ ਨਾ ਕਾਸ਼ੀ ਮਤ ਉਪਜੈ, ਨਾ ਕਾਸ਼ੀ ਮਤ ਜਾ। ਕਿਉਂਕਿ ਉਸ ਵਕਤ ਦੇ ਖਿਆਲ ਮੁਤਾਬਕ ਇਹ ਸਮਝਿਆ ਜਾਂਦਾ ਸੀ ਕਿ ਮਤ ਦਾ, ਬੁੱਧੀ ਦੇ ਵਿਕਾਸ ਦਾ ਕੇਂਦਰ ਕੇਵਲ ਅਤੇ ਕੇਵਲ ਕਾਸ਼ੀ ਹੈ। ਉੱਥੇ ਪੜ੍ਹਨ ਦੇ ਸਾਧਨ ਨੇ, ਮੈਂ ਹੁਣੇ ਅਰਜ਼ ਕੀਤੀ ਸੀ, ਜੇ ਪੜ੍ਹਨ ਦੇ ਸਾਧਨ ਦਾ ਮਕਸਦ ਹੋਵੇ ਤਾਂ ਫਿਰ ਤਾਂ ਸਾਨੂੰ ਇਹ ਸੋਚਣਾ ਪਵੇਗਾ ਗੁਰੂ ਕਿਸ ਕਾਲਜ ਵਿੱਚ, ਕਿਸ ਯੂਨੀਵਰਸਿਟੀ ਵਿੱਚ ਪੜ੍ਹਿਆ,
के ब्राह्मण ने उस टिकाने नू अपनी मुट्ठी विच कर लिया जिथे आख्या सिर्फ विद्या दा इत्थे आ के मत लैण दा एक साधन इहदे बिना मत किते मिली नहीं सकदी। जिन्हें बुद्धि उजागर करनी है जिसने बुद्धि नू मत नू कोई सेध देनी है ਉਹਨੂੰ ਕਾਂਸ਼ੀ ਆਉਣਾ ਪਏਗਾ। ਆਹ ਜਿਹੜੇ ਲਫਜ਼ ਨੇ ਨਾ ਆਮ ਕਰਕੇ ਸਾਖੀਕਾਰ ਜਿਹੜੇ ਲਫਜ਼ ਬਣਾਉਂਦੇ ਨੇ ਉਹ ਉੱਪਰੋਂ ਉੱਪਰੋਂ ਜੋ ਸਾਹਮਣੇ ਦਿਸਦਾ ਉਹ ਬਣਾਉਂਦੇ ਨੇ। ਜਿਹੜੇ ਆਮ ਪ੍ਰਚਲਿਤ ਕਹਾਣੀ ਨਾਲ ਜੋੜੀ ਗਈ ਕਿ ਕਾਂਸ਼ੀ ਅਤੇ ਮਗਹਰ ਦੀ ਧਰਤੀ ਵਿੱਚ ਕੀ ਫਰਕ ਹੈ, ਉੱਥੇ ਸਾਖੀਕਾਰ ਨੇ ਇਹ ਆਖਿਆ ਵੀ ਉੱਥੇ ਸਰਾਪ ਸੀ ਕਿ ਜਿਹੜਾ ਕਾਂਸ਼ੀ ਦੀ ਥਾਂ 'ਤੇ ਮਗਹਰ ਵਿੱਚ ਮਰਦਾ ਹੈ ਉਹ ਗਧੇ ਦੀ ਜੂਣ ਪੈਂਦਾ। ਹੁਣ ਕਿਉਂ ਇਹ ਲਫ਼ਜ਼ ਵਰਤੇ, ਕਿਸੇ ਨੇ ਵੇਖਿਆ ਜਿਹੜਾ ਗਿਆ ਹੈ ਉਹ ਮੁੜ ਕੇ ਕਿਸ ਜੂਣ ਵਿੱਚ ਪਿਆ? ਕਿਉਂਕਿ ਜਾਨਵਰਾਂ ਵਿੱਚੋਂ ਸਭ ਤੋਂ ਮੂਰਖ ਮਤਹੀਨ ਜਾਨਵਰ ਜਿਹੜਾ ਉਹਨੂੰ ਗਧਾ ਆਖਦੇ ਨੇ, ਖੋਤਾ ਆਖਦੇ ਨੇ, ਅੱਜ ਵੀ ਆਖਦੇ ਜਿਹਨੂੰ ਕੋਈ ਮਤ ਨਾ ਹੋਵੇ, ਜਿਹੜਾ ਸਿਖਾਇਆ ਸਿੱਖ ਨਾ ਸਕਦਾ ਹੋਵੇ। ਕੁੱਤੇ ਨੂੰ ਲੋਕ ਸਿੱਖਿਆ ਦੇ ਦਿੰਦੇ ਨੇ, ਉਹਦੀ ਵਿੱਦਿਆ ਉਹਦੀ ਬੁੱਧ ਬਦਲਣ ਵਾਲੇ, ਉਹਦੇ ਅੰਦਰ ਕੋਈ ਸਿਆਣਪ ਪੈਦਾ ਕਰਨ ਵਾਲੇ, ਉਹਨੂੰ ਟ੍ਰੇਨਿੰਗ ਦੇਣ ਵਾਲੇ ਪੈਦਾ ਹੋ ਗਏ ਨੇ, ਦਿੰਦੇ ਨੇ। ਤੋਤੇ ਦੀ ਟ੍ਰੇਨਿੰਗ ਤਾਂ ਬੜੀ ਦੇਰ ਤੋਂ ਸ਼ੁਰੂ ਹੈ, ਉਹਨੂੰ ਤਾਂ ਆਪਣੇ ਵਾਲੀ ਬੋਲੀ ਵੀ ਲੋਕ ਸਿਖਾ ਦਿੰਦੇ ਨੇ। ਜਾਨਵਰਾਂ ਵਿੱਚ, ਪੰਛੀਆਂ ਵਿੱਚ ਐਸੇ ਜੀਵ ਪੰਛੀ ਨੇ ਜਿਨ੍ਹਾਂ ਨੂੰ ਬਦਲਿਆ, ਜਿਨ੍ਹਾਂ ਨੂੰ ਮਤ ਦਿੱਤੀ ਜਾ ਸਕਦੀ ਹੈ, ਜਿਨ੍ਹਾਂ ਨੂੰ ਬੁੱਧ ਦਿੱਤੀ ਜਾ ਸਕਦੀ ਹੈ। ਅਤੇ ਪਰ ਕਿਸੇ ਨੇ ਕਦੀ ਇਹ ਨਹੀਂ ਆਖਿਆ ਖੋਤੇ ਦੀ ਟ੍ਰੇਨਿੰਗ ਵਾਸਤੇ ਵੀ ਕੋਈ ਕਾਲਜ ਕੋਈ ਟੀਚਰ ਹੈ। ਕਿਉਂ? ਕਿਉਂਕਿ ਜਾਨਵਰਾਂ ਵਿੱਚ ਇਹ ਮੰਨਿਆ ਜਾਂਦਾ ਕਿ ਖੋਤਾ ਸਭ ਤੋਂ ਮੂਰਖ ਹੈ। ਇਸੇ ਲਈ ਜਿਹੜਾ ਮਨੁੱਖ ਵੀ ਜ਼ਿਆਦਾ ਮੂਰਖ ਬੇਸਮਝ ਹੋਵੇ, ਜਿਹੜਾ ਕਿਸੇ ਦੀ ਗੱਲ ਨੂੰ ਬਿਲਕੁਲ ਅਗਵਾਈ ਨੂੰ ਮਹਿਸੂਸ ਨਾ ਕਰਦਾ, ਉਹਨੂੰ ਕਹਿੰਦੇ ਨੇ ਗਧਾ ਹੈ, ਇਹ ਤਾਂ ਨਹੀਂ ਰੱਖੋ। ਅਤੇ ਆਪਣੀ ਜ਼ਬਾਨ ਤੋਂ ਕਾਂਸ਼ੀ ਨੂੰ ਮਹੱਤਤਾ ਦੇਣ ਵਾਲਾ, ਬੁੱਧੀ ਅਤੇ ਮਤ ਦੇ ਕੇਂਦਰ 'ਤੇ ਕਬਜ਼ਾ ਕਰਨ ਵਾਲਾ ਬ੍ਰਾਹਮਣ, ਕਿਉਂਕਿ ਉਹਨੂੰ ਇਹ ਸੀ ਵੀ ਕਿਤੇ ਐਸਾ ਨਾ ਹੋਵੇ ਮਗਹਰ ਦੀ ਧਰਤੀ 'ਤੇ ਵੀ ਕੋਈ ਜਾ ਕੇ ਬ੍ਰਾਹਮਣ ਉੱਥੇ ਆਪਣਾ ਸਕੂਲ ਖੋਲ੍ਹ ਲਵੇ, ਉੱਥੇ ਮਤ ਦੇਣ ਲੱਗ ਪਵੇ, ਬਾਬਾ ਕਬੀਰ ਵਰਗਾ ਉੱਥੇ ਮਤ ਦੇਣ ਲੱਗ ਪਵੇ। ਉਹਨੇ ਪਹਿਲੇ ਇਹ ਗੱਲ ਆਖੀ ਵੀ ਮਗਹਰ ਦੀ ਧਰਤੀ ਤੋਂ ਬਾਹਰ ਜਿਹੜਾ ਵੀ ਮਰਦਾ ਭਾਵ ਰਹਿੰਦਾ ਉਹ ਮੂਰਖ ਹੁੰਦਾ, ਖੋਤਾ ਹੁੰਦਾ। ਅਸਲ 'ਚ ਹੋਰ ਕੋਈ ਖੋਤੇ ਦੀ ਜੂਨ ਦਾ ਮਸਲਾ ਨਹੀਂ ਸੀ, ਪਰ ਬਾਬਾ ਕਬੀਰ ਨੇ ਉਸ ਨੂੰ ਚੈਲੇਂਜ ਕੀਤਾ ਤੇ ਉਹਨੇ ਆਖਿਆ ਜੈਸਾ ਮਗਹਰ ਤੈਸੀ ਕਾਂਸ਼ੀ। ਕਹਿਣ ਲੱਗੇ ਮਤ ਤੇ ਬੁੱਧ ਜਿਹੜੀ ਹੈ ਕਿਸੇ ਟਿਕਾਣੇ ਨਾਲ ਕਿਸੇ ਸ਼ਹਿਰ ਦੇ ਵਿੱਚ ਰਹਿਣ ਨਾਲ ਨਹੀਂ ਮਿਲਦੀ, ਮੁਹਤਾਜ ਨਹੀਂ ਕਿ ਮੈਂ ਇਸ ਸ਼ਹਿਰ ਵਿੱਚ ਰਵਾਂ ਤਾਂ ਹੀ ਮਤ ਮਿਲੇਗੀ, ਕਿਉਂਕਿ ਮਤ ਕਿਸੇ ਸ਼ਹਿਰ ਨੇ ਨਹੀਂ ਦੇਣੀ। ਬਾਬਾ ਕਬੀਰ ਆਖਣ ਲੱਗੀ ਜੈਸਾ ਮਗਹਰ ਤੈਸੀ ਕਾਂਸ਼ੀ, ਹਮ ਇੱਕ ਕਰ ਜਾਨੀ। ਮੇਰੇ ਵਾਸਤੇ ਤਾਂ ਵੀ ਇੱਕੋ ਜਿਹਾ, ਜੇ ਕੋਈ ਕਾਂਸ਼ੀ ਵਿੱਚ ਰਹਿੰਦਾ ਉਹ ਗੁਰਮਤ ਦਾ ਧਾਰਨੀ ਨਹੀਂ, ਜੇ ਗੁਰੂ ਨਾਲ ਨਹੀਂ ਜੁੜਿਆ ਤੇ ਉੱਥੇ ਰਹਿਣ ਵਾਲਾ ਵੀ ਖੋਤਾ ਹੋ ਸਕਦਾ, ਉੱਥੇ ਰਹਿਣ ਵਾਲਾ ਵੀ ਗਧਾ ਹੋ ਸਕਦਾ। ਤੇ ਜੇ ਕੋਈ ਮਗਹਰ ਦੀ ਧਰਤੀ ਵਿੱਚ ਗੁਰੂ ਨਾਲ ਜੁੜ ਕੇ ਬੈਠਾ ਹੈ, ਉਹਦੀ ਮਤ ਪ੍ਰਾਪਤ ਕਰਦਾ ਤੇ ਮਗਹਰ ਦੀ ਧਰਤੀ 'ਤੇ ਵੀ ਉਹ ਮਹਾਨ ਵਿਦਵਾਨ ਹੋ ਸਕਦਾ। ਕਹਿਣ ਲੱਗੇ ਜੈਸਾ ਮਗਹਰ ਤੈਸੀ ਕਾਂਸ਼ੀ, ਹਮ ਇੱਕ ਕਰ ਜਾਣੇ। ਜਦੋਂ ਇਹ ਗੱਲ ਬਾਬਾ ਕਬੀਰ ਨੇ ਆਖੀ ਤਾਂ ਸਵਾਲ ਖੜਾ ਹੋ ਗਿਆ, ਹੈਂ ਤੂੰ ਸਮਝਣਾ ਕਿ ਕਾਂਸ਼ੀ ਵਿੱਚ ਮਤ ਨਹੀਂ ਮਿਲ, ਕਾਂਸ਼ੀ ਜਿਹੜੀ ਆ ਜਿਹੜਾ ਸ਼ਹਿਰ ਬ੍ਰਾਹਮਣ ਨੇ ਨਿਸ਼ਚਿਤ ਕੀਤਾ ਮਤ ਦਾ ਅਤੇ ਆਪਣਾ ਕਬਜ਼ਾ ਕੀਤਾ, ਆਪਣਾ ਕੇਂਦਰ ਬਣਾਇਆ, ਕੀ ਤੇਰਾ ਮਤਲਬ ਹੈ ਉੱਥੇ ਮਤ ਨਹੀਂ ਮਿਲਦੀ?
ਬਾਬਾ ਕਬੀਰ ਜੀ ਨੇ ਨਾਲ ਹੀ ਜਵਾਬ ਦਿੱਤਾ, ਕਹਿਣ ਲੱਗੇ ਨਾ ਕਾਸ਼ੀ ਮਤ ਉਪਜੈ। ਕਿਸੇ ਸ਼ਹਿਰ ਨੇ ਮਤ ਨਹੀਂ ਦੇਣੀ, ਕਾਸ਼ੀ ਦੀ ਧਰਤੀ ਕੋਈ ਐਸੀ ਨਹੀਂ ਜਿੱਥੋਂ ਮਤ ਜਨਮ ਲੈਂਦੀ ਹੈ। ਨਾ ਕਾਸ਼ੀ ਮਤ ਉਪਜੈ, ਨਾ ਕਾਸ਼ੀ ਮਤ ਜਾਏ, ਨਾ ਉੱਥੇ ਮਤ ਜਨਮ ਲੈਂਦੀ ਹੈ, ਨਾ ਉੱਥੇ ਮਤ ਮਰਦੀ ਹੈ, ਕਿਸੇ ਧਰਤੀ ਨਾਲ ਸੰਬੰਧ ਨਹੀਂ। ਅਤੇ ਜੀ ਫਿਰ ਮਤ ਕਿੱਥੇ ਆਉਂਦੀ ਹੈ? ਲਓ ਇਸ ਸਵਈਏ ਦੀ ਉਸ ਗੱਲ ਨੂੰ, ਵਿਚਾਰ ਨੂੰ ਸਪਸ਼ਟ ਰੂਪ ਵਿੱਚ ਸਾਬਤ ਕਰਦੇ ਨੇ। ਕਹਿੰਦੇ ਨੇ ਸਤਿਗੁਰ ਮਿਲਿਆ, ਅਗਲੀ ਲਾਈਨ ਹੈ, ਨਾ ਕਾਸ਼ੀ ਮਤ ਉਪਜੈ, ਨਾ ਕਾਸ਼ੀ ਮਤ ਜਾਏ, ਸਤਿਗੁਰ ਮਿਲਿਆ ਮਤ ਉਪਜੈ। ਭਲਿਆ ਮਤ ਤੇ ਮਿਲਣੀ ਹੈ ਗੁਰੂ ਕੋਲੋਂ, ਮਤ ਵਿੱਚ ਰਤਨ ਜਵਾਹਰ ਮਾਣਿਕ, ਮਤ ਵਿੱਚ ਰਤਨ ਜਵਾਹਰ ਮਾਣਿਕ, ਜੇ ਇੱਕ ਗੁਰ ਕੀ ਸਿੱਖ ਸੁਣੀ, ਜੇ ਇੱਕ ਗੁਰ ਕੀ ਸਿੱਖ ਸੁਣੀ, ਗੁਰ ਕੀ ਮਤ ਤੂੰ ਲਿਹੇ ਆਲੇ, ਗੁਰ ਕੀ ਮਤ ਤੂੰ ਲੈ ਆਲੇ, ਭਗਤ ਬਿਨਾ ਬਹੁ ਡੂਬੇ ਸਿਆਣ, ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੇ ਗੁਰ ਕੀ ਮਤ ਤੂੰ ਲੈ ਆਣ, ਜੋ ਗੁਰ ਕਹੇ ਸੋਈ ਭਲ ਮਾਨੋ। ਲਓ ਮਤ ਇਉਂ ਪੈਦਾ ਹੁੰਦੀ ਹੈ, ਮਤ ਬਿਨਾਂ ਕੋਈ ਮਤਾ ਨਹੀਂ ਬਣਦਾ, ਮਤ ਬਿਨਾਂ ਮਨੁੱਖ ਦੇ ਜੀਵਨ ਦਾ ਕੋਈ ਫੈਸਲਾ ਨਹੀਂ ਹੁੰਦਾ। ਬੁੱਧੀ ਜਨਮ ਤੋਂ ਬਾਅਦ ਜ਼ਰਾ ਵੱਡਾ ਹੁੰਦਾ ਹੈ ਅਤੇ ਬੁੱਧੀ ਦਾ ਸਹਾਰਾ ਲੈਣ ਵਾਲੇ ਨੂੰ ਹੀ ਸਿਆਣਾ ਆਖਦੇ ਨੇ। ਜਿੰਨੀ ਦੇਰ ਬੁੱਧੀ ਦਾ ਸਹਾਰਾ, ਮਤ ਦਾ ਸਹਾਰਾ ਨਾ ਲੈ ਸਕੇ, ਉਨੀ ਦੇਰ ਉਹ ਇਆਣਾ ਹੀ ਰਹਿੰਦਾ ਹੈ, ਇਆਣਾ ਹੀ ਰਹਿੰਦਾ। ਸਿਆਣਾ ਉਦੋਂ ਹੀ ਅਖਵਾਉਂਦਾ ਜਦੋਂ ਉਹਦੀ ਮਤ ਉਹਦੇ ਜੀਵਨ ਦੀ ਅਗਵਾਈ ਕਰ ਸਕੇ, ਭਾਵੇਂ ਉਹ ਆਪਣੇ ਮਨ ਦੀ ਮਤ ਹੋਵੇ, ਪਰ ਮਤ ਜ਼ਿੰਦਗੀ ਅੰਦਰ ਬਹੁਤ ਜ਼ਰੂਰੀ ਹੈ। ਹੁਣ ਉਸ ਤੋਂ ਅੱਗੇ ਫਿਰ ਮਸਲਾ ਆਉਣਾ ਕਿ ਗੁਰਮਤ ਜਾਂ ਮਨਮਤ, ਤੇਰੀ ਆਪਣੀ ਮਤ ਹੈ ਕਿ ਗੁਰੂ ਕੋਲੋਂ ਲਈ ਹੋਈ ਮਤ ਹੈ। ਹੁਣ ਗੁਰੂ ਕੀ ਮਤ ਦੀ ਕਿਉਂ ਜ਼ਰੂਰਤ ਹੈ, ਮਸਲਾ ਇੱਥੇ ਫਿਰ ਆ ਜਾਣ। ਮਨਮਤ ਮਤ ਤਾਂ ਉਹ ਵੀ ਹੈ ਜਿਹੜੀ ਬਣਦੀ ਹੈ, ਉਹਨੂੰ ਮਨਮਤ ਆਖਦੇ ਨੇ, ਮਤ ਤਾਂ ਹੈ ਨਾ, ਮਤ ਗੁਰੂ ਦੀ ਵੀ ਹੈ ਜਿਹਨੂੰ ਗੁਰਮਤ ਆਖਦੇ ਨੇ, ਮਤ ਉਹ ਵੀ ਹੈ, ਦੋਨੋਂ ਮਤ, ਦੋਨਾਂ ਨਾਲ ਲਫ਼ਜ਼ ਮਤ ਹੈ। ਪਰ ਗੁਰੂ ਦੀ ਮਤ ਕਿਉਂ ਲੈਣੀ ਹੈ, ਮਸਲਾ ਸਵਾਲ ਇਹ ਖੜਾ ਹੋ ਜਾਏਗਾ, ਕਿਉਂ ਨਹੀਂ ਮਨ ਮਤ ਵਾਲੇ ਨੂੰ ਅਸੀਂ ਤਰਜੀਹ ਦਿੰਦੇ? ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੇ ਮਨ ਮਤ ਵਾਲੇ ਨੂੰ ਬਾਰ ਬਾਰ ਕਿਉਂ ਕੋਸਿਆ ਹੈ, ਗੁਰਮਤ ਵਾਲੇ ਨੂੰ ਪਿਆਰ ਕੀਤਾ, ਥਾਂ ਦਿੱਤੀ ਹੈ, ਕਿਉਂ? ਇਸ ਲਈ ਕਿਉਂਕਿ ਮਨੁੱਖ ਦੇ ਜੀਵਨ ਦੀਆਂ ਜਿਹੜੀਆਂ ਲੋੜਾਂ ਨੇ, ਜਿਹੜੀਆਂ ਔਕੜਾਂ ਨੇ, ਜਿਹੜੇ ਜੀਵਨ ਦੇ ਸਫ਼ਰ ਵਿੱਚ ਖਿਲਰੇ ਹੋਏ ਕੰਡੇ ਨੇ, ਉਹਨਾਂ ਨੂੰ ਚੁਗਣ ਵਾਸਤੇ ਮਨਮਤ ਨੇ ਕੰਮ ਨਹੀਂ ਦੇਣਾ। ਆਪਾਂ
शाम के टाइम ते जदों सोहले का पाठ करना है, सोहले का पाठ करने है, उन्दे विच भी शब्द आता है कि भलिया हो में कंडा है तिरंतर हो में कंडा है, कंडा है ज्यों ज्यों चले काम क्रोध नगर बो पर लिया इन्दे विच कंडे ने ते ओ मिल साधु खंडल खंडा है उना कंडियां नू खंडन किवें कीता जाए, क्लैश किवें कीता जाए कि चुभन ना, नहीं तो ज्यों ज्यों चले चुभ है दुख पावे कंडा है। गुरु ने इस माण नूं होमें दे कंडे नूं दूजे शब्द विच भी आखिया, कहन लगे करै गुमान चुभ है नित सूला, गुमान हों जिहड़ी है ਇਹ ਮਨ ਨੂੰ ਤੇਰੇ ਰਾਹ ਵਿੱਚ ਕੰਡੇ ਖਿਲਾਰਦੀ ਹੈ, ਤੈਨੂੰ ਚੁਭਦੇ ਨੇ, ਕੋ ਕਾਢਣ ਕੋ ਨਾਹੀਂ। ਕਹਿਣ ਲੱਗੇ ਹਉਮੈ ਦਾ ਕੰਡਾ ਹਰ ਕੋਈ ਕੱਢ ਵੀ ਨਹੀਂ ਸਕਦਾ, ਉਹ ਮਨੁੱਖ ਲੈ ਕੇ ਤੁਰਿਆ ਦੁਖੀ ਹੋ ਰਿਹਾ ਹੈ ਪਰ ਹਉਮੈ ਦਾ ਕੰਡਾ ਅੰਦਰੋਂ ਕੱਢ ਨਹੀਂ ਸਕਦਾ। ਕਰੇ ਗੁਮਾਨ ਚੁਭ ਹੈ ਨਿਤ ਸੂਲਾ, ਕੋ ਕਾਢਣ ਕੋ ਨਾਹੀਂ, ਕੱਢਣ ਲਈ ਕੋਈ ਨਹੀਂ ਆਉਂਦਾ, ਮਨੁੱਖ ਦਾ ਰਸਤਾ ਕੋਈ ਸਾਫ਼ ਨਹੀਂ ਕਰਦਾ। ਉੱਥੇ ਲੋੜ ਪੈਂਦੀ ਹੈ ਗੁਰਮਤਿ ਦੀ, ਮਿਲ ਸਾਧੂ ਖੰਡਲ ਖੰਡਾ ਹੈ, ਉੱਥੇ ਪੈਂਦੀ ਹੈ ਲੋੜ ਗੁਰਮਤਿ ਦੀ। ਅਤੇ ਹੁਣ ਜਦੋਂ ਅਸੀਂ ਇਹ ਸਵਈਆ ਪੜ੍ਹਾਂਗੇ ਸਾਡੇ ਸਾਹਮਣੇ ਸਪਸ਼ਟ ਹੋ ਜਾਏਗਾ ਕਿ ਸਤਿਗੁਰੂ ਆਖਦੇ ਨੇ ਗੁਰੂ ਗੁਰੂ ਗੁਰ ਕਰ ਮਨ ਮੇਰੇ ਤਾਰਨ ਤਰਨ ਸਮਰੱਥ ਕਲ ਯੁਗ। ਗੁਰੂ ਦੀ ਨਿਸ਼ਾਨੀ ਦੱਸ ਰਿਹਾ ਭਲਿਆ, ਗੁਰੂ ਨੂੰ ਗੁਰੂ ਗੁਰੂ ਕਿਉਂ ਕਹਿਣਾ ਹੈ? ਤਾਰਨ ਤਰਨ ਸਮਰੱਥ ਕਲ ਯੁਗ, ਸੁਨਤ ਸਮਾਧ ਸ਼ਬਦ ਜਿਸਕੇ। ਕਹਿਣ ਲੱਗੇ ਗੁਰੂ ਉਹ ਜਿੰਦਾ ਸ਼ਬਦ ਜਿੰਦੀ ਸਿੱਖਿਆ ਸੁਣ ਕੇ ਮਨ ਜੁੜ ਜਾਏ, ਸੁਣਤ ਸਮਾਧ ਸ਼ਬਦ ਜਿਸ ਘੇਰੇ। ਚੁੱਪ ਕਰਕੇ ਬਹਿ ਕੇ ਮੱਥੇ ਟਿਕਾਉਣ ਵਾਲਾ ਸਾਧ ਨਹੀਂ, ਜਿਹੜਾ ਤੈਨੂੰ ਕੋਈ ਸਿੱਖਿਆ ਦਿੰਦਾ ਹੈ ਤੇ ਜਿੰਦੀ ਸਿੱਖਿਆ ਤੇਰੇ ਜੀਵਨ ਦਾ ਕੁਝ ਸਵਾਰਦੀ ਹੈ। ਅਗਲੇ ਪਾਸੇ ਇੱਕ ਲਫ਼ਜ਼ ਨੇ ਕਿ ਫੁਣ ਦੁੱਖਨ ਨਾਸ ਸੁਖਦਾਇਕ ਸੂਰੋ, ਉਹ ਦੁੱਖਾਂ ਦਾ ਨਾਸ ਕਰਨ ਵਾਲੀ ਸਿੱਖਿਆ ਹੋਵੇ। ਮਨੁੱਖ ਦੇ ਸਾਹਮਣੇ ਕਿਹੜੇ ਕੰਡੇ ਨੇ, ਕਿਹੜੀਆਂ ਔਕੜਾਂ ਨੇ, ਕਿਹਨਾਂ ਨੂੰ ਚੁਣਨ ਲਈ ਮਨੁੱਖ ਜੀਵਨ ਵਿੱਚ ਬੁੱਧੀ ਮਤ ਦੀ ਵਰਤੋਂ ਕਰਦਾ ਹੈ, ਮਨ ਮਤ ਦੀ ਵੀ ਕਰਦਾ ਹੈ। ਜੇ ਉੱਥੋਂ ਕੰਡੇ ਨਹੀਂ ਚੁਗੇ ਜਾਂਦੇ ਤਾਂ ਫਿਰ ਮਨੁੱਖ ਮਜਬੂਰ ਹੋ ਕੇ ਗੁਰਮਤ ਦੀ ਵਰਤੋਂ ਵੀ ਕਰਦਾ ਹੈ, ਪਰ ਮਕਸਦ ਇਹ ਹੁੰਦਾ ਕਿ ਜੀਵਨ ਦੀਆਂ ਔਕੜਾਂ ਖਤਮ ਹੋਣ। ਇਹ ਸਾਡਾ ਦੁਖਾਂਤ ਹੈ ਕਿ ਅਸੀਂ ਉੱਥੋਂ ਤੱਕ ਪਹੁੰਚ, ਜੀਵਨ ਦੀਆਂ ਔਕੜਾਂ ਕੰਡੇ ਚੁੱਭ ਰਹੇ ਨੇ, ਚੱਲ ਰਹੇ ਹਾਂ, ਪਰ ਅਸੀਂ ਆਪਣੀ ਮਤ ਬੁੱਧੀ ਨਹੀਂ ਬਦਲ ਰਹੇ। ਮਿਲੇ ਕਿੱਥੋਂ? ਉਹਦਾ ਜ਼ਿਕਰ ਹੈ ਇਸ ਸਵਈਏ ਵਿੱਚ। ਕਹਿਣ ਲੱਗੇ ਹੁਣ ਦੁੱਖਨ ਨਾਸ ਸੁਖਦਾਇਕ ਸੂਰੋ, ਸੂਰਮੈ ਯੁੱਧ ਹੈ, ਔਕੜਾਂ ਦਾ ਮੁਕਾਬਲਾ ਕਰਨ ਜਾਣਦਾ ਹੈ, ਦੁੱਖਾਂ ਦੇ ਸਾਹਮਣੇ ਚੈਲੰਜ ਕਰਕੇ ਖਲੋਂਦਾ ਹੈ। ਜੋ ਧਰਤ ਧਿਆਨ ਬਸੈ ਤੈ ਨੇਰੇ, ਜਿਹੜਾ ਗੁਰੂ ਵੱਲ ਧਿਆਨ ਧਰਦਾ ਹੈ, ਜਿਹੜਾ ਗੁਰੂ ਨਾਲ ਜੁੜਦਾ ਹੈ, ਗੁਰੂ ਉਹਦੇ ਨੇੜੇ ਹੈ, ਉਹਨੂੰ ਵਿਸਾਰਦਾ ਨਹੀਂ। ਆਪਾਂ ਰੋਜ਼ ਪੜ੍ਹਦੇ ਗੁਰੂ ਮੇਰੇ ਸੰਗ ਸਦਾ ਹੈ ਨਾਲ ਦੇ। ਜਿਹੜਾ ਗੁਰੂ ਨਾਲ ਮਨ ਜੋੜਦਾ ਹੈ ਉਹਨੂੰ ਪਤਾ ਹੋਵੇ ਗੁਰੂ ਮੇਰਾ ਸਾਥ ਕਦੀ ਨਹੀਂ ਛੱਡਦਾ, ਨਾਲ ਰਹਿੰਦਾ ਹੈ। ਜੋ ਤਰਤ ਧਿਆਨ ਬਸੈ ਤੈ ਨੇਰੇ, ਅਗਲੇ ਪਾਸੇ ਇੱਕ ਲਫ਼ਜ਼ ਨੇ ਪੂਰੋ ਪੁਰਖ
ਉਹ ਪੂਰਾ ਪੁਰਖ ਹੈ, ਅਸੀਂ ਅਧੂਰੇ ਪੁਰਖ। ਅਧੂਰੇ ਨੂੰ ਪੂਰੇ ਦੇ ਸਹਾਰੇ ਦੀ ਲੋੜ ਹੁੰਦੀ ਹੈ। ਗੁਰਪੂਰਾ ਜਿਨ ਸਿਮਰਿਆ ਆਪਾਂ ਰੋਜ਼ ਪੜ੍ਹਨੇ ਆ। ਪੂਰਾ ਗੁਰ ਪੂਰੀ ਮੱਤ ਜਾਂਕੀ ਪੂਰਨ ਪ੍ਰਭ ਕੇ ਕੰਮਾਂ। ਸ਼੍ਰੀ ਗੁਰੂ ਗ੍ਰੰਥ ਸਾਹਿਬ ਨੇ ਤਾਂ ਕੋਈ ਓਹਲਾ ਛੱਡਿਆ ਨਹੀਂ। ਕਹਿਣ ਲੱਗੇ ਜੀਵਨ ਦੀਆਂ ਜਿੰਨੀਆਂ ਔਕੜਾਂ ਨੇ ਉਹਨਾਂ ਨੂੰ ਰਸਤੇ ਵਿੱਚੋਂ ਹਟਾਉਣ ਲਈ, ਉਹਨਾਂ ਕੰਡਿਆਂ ਨੂੰ ਚੁਣਨ ਲਈ ਮੈਂ ਤੈਨੂੰ ਬੜਾ ਸੁਖੈਨ ਸਿੱਧਾ ਅਤੇ ਸਰਲ ਰਸਤਾ ਦੇਣਾ। ਹਾਂ, ਇਹ ਗੱਲ ਵੱਖਰੀ ਹੈ, ਤੂੰ ਜੀਵਨ ਭਰ ਔਕੜਾਂ ਸਹਾਰਦਾ ਰਹੇ ਪਰ ਤੂੰ ਉਹ ਰਸਤਾ ਅਖਤਿਆਰ ਨਾ ਕਰੇ। ਸਤਿਗੁਰੂ ਕਹਿਣ ਲੱਗੇ ਪੂਰੋ ਪੁਰਖ ਹਿਰਦੇ ਹਰ ਸਿਮਰਤ। ਜਿਹੜੇ ਮਨੁੱਖ ਉਸ ਪੂਰੋ ਪੁਰਖ ਨੂੰ ਹਿਰਦੇ ਵਿੱਚ ਹਿਰਦੇ ਵਿੱਚ ਸਿਮਰਦੇ ਨੇ, ਮੁੱਖ ਦੇਖਤ ਅੱਗ ਜਾਏ ਪਰੇਰੇ, ਉਹਦਾ ਤਾਂ ਮੂੰਹ ਉਹਦਾ ਚ ਦਰਸ਼ਨ ਕਰਨ ਨਾਲ ਹੀ ਪਾਪ ਨੱਸ ਜਾਂਦੇ ਨੇ। ਲੈ ਸੁਣ, ਜੇ ਪਾਪਾਂ ਤੋਂ ਦੂਰ ਪਾਪਾਂ ਨੂੰ ਨਿਵਿਰਤ ਕਰਕੇ ਨੇ ਕੇਵਲ ਹੋਣਾ ਪਵੇ, ਜੇ ਆਪਣੇ ਜੀਵਨ ਦੇ ਰਸਤਿਆਂ ਨੂੰ ਸਾਫ ਸੁਥਰਾ ਅਤੇ ਸੌਖਾ ਬਣਾਉਣਾ ਹੋਵੇ ਤਾਂ ਤੈਨੂੰ ਬੁੱਧੀ ਚਾਹੀਦੀ ਹੈ, ਮਤ ਚਾਹੀਦੀ ਹੈ। ਮਨ ਮਤ ਦੀ ਥਾਂ 'ਤੇ ਮਤ ਬਦਲ ਲੈ, ਮਤ ਬਦਲ ਲੈ। ਧਰਮ ਹੈ ਕੀ? ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਦਰਬਾਰ ਵਿੱਚ ਆਉਣਾ ਹੈ ਕਿ ਸਾਧ ਸੰਗਤ ਹੈ? ਕਿਉਂ ਅਸੀਂ ਇਹ ਸਾਰਾ ਧਰਮ ਦੇ ਖੇਤਰ ਵਿੱਚ ਇਹ ਸਾਰਾ ਅਡੰਬਰ ਕਿਉਂ ਹੈ? ਤਾਂ ਕਿ ਮਨੁੱਖ ਦੀ ਮਤ ਬਦਲ ਜਾਏ, ਬੁੱਧੀ ਬਦਲ ਜਾਏ ਅਤੇ ਉਹਦਾ ਸੌਖਾ ਤਰੀਕਾ ਸਤਿਗੁਰੂ ਇਸ ਸਵਈਏ ਦੀ ਅਖੀਰਲੀ ਲਾਈਨ ਵਿੱਚ ਕਹਿੰਦੇ ਨੇ। ਕਹਿਣ ਲੱਗੇ ਦੁਨੀਆਂ ਦੇ ਸਾਰੇ ਸੁੱਖ, ਨਵ ਨਿਧੀਆਂ, 18 ਸਿੱਧੀਆਂ ਅਤੇ ਚੰਗੀ ਮਤ ਜੇ ਚਾਹਣਾ ਤਾਂ ਗੁਰੂ ਨਾਲ ਜੁੜ ਜਾ, ਇੱਕੋ ਲਾਈਨ ਵਿੱਚ ਸਾਰਾ ਫੈਸਲਾ ਕਹਿੰਦੇ ਨੇ। ਜੋ ਹਰ ਬੁੱਧ ਰਿੱਧ ਸਿੱਧ ਚਾਹਤ, ਭਾਵ ਦੁਨੀਆਂ ਦੇ ਸੁੱਖ ਰਿੱਧੀਆਂ ਸਿੱਧੀਆਂ ਤੇ ਚੰਗੀ ਬੁੱਧੀ, ਚੰਗੀ ਮਤ, ਜਿਹਦੇ ਨਾਲ ਤੂੰ ਚੰਗੇ ਮਤੇ, ਚੰਗੇ ਫੈਸਲੇ ਆਪਣੇ ਜੀਵਨ ਦੀ ਸੇਧ ਲਈ ਚੰਗੇ ਰਾਹ ਅਖਤਿਆਰ ਕਰ ਸਕੇ, ਭਲੇ ਰਾਹ ਅਖਤਿਆਰ ਕਰ ਸਕੇ। ਕਹਿਣ ਲੱਗੇ ਜੇ ਇਹੋ ਜਿਹੀ ਮਤ, ਇਹੋ ਜਿਹੀ ਬੁੱਧੀ ਵੀ ਚਾਹਨਾ ਅਤੇ ਰਿੱਧੀਆਂ ਸਿੱਧੀਆਂ ਸਾਰੇ ਸੁੱਖ ਵੀ ਚਾਹਨਾ ਅਤੇ ਦੁਨੀਆਂ ਅੰਦਰ ਰੋਜ਼ ਸਿਰਫ ਪੜ੍ਹੀ ਜਾਏ ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ, ਨਹੀਂ ਗੁਰੂ ਕੋਲੋਂ ਤੈਨੂੰ ਮਤ ਲੈਣੀ ਪੈਣੀ। ਨਾਰਿਆਂ ਨਾਲ ਨਹੀਂ, ਮੈਂ ਦੇਖਦਾ ਕੀ ਅੱਜ ਜਦੋਂ ਵੈਬਸਾਈਟਾਂ 'ਤੇ ਜਾਂਦਾ ਦੇਖਦਾ ਹੈਰਾਨ ਹੁੰਦਾ, ਸਾਡੇ ਕੋਲ ਨਾਰੇ ਜ਼ਿਆਦਾ ਨੇ। ਗੁਰੂ ਦਾ ਬਖਸ਼ਿਆ ਹੋਇਆ ਉਹ ਸਬਕ ਨਹੀਂ ਜਿੰਨਾ ਰਾਹਾਂ 'ਤੇ ਤੁਰ ਕੇ ਨਵ ਨਿਧੀਆਂ, 18 ਸਿੱਧੀਆਂ, ਰਾਜ ਭਾਗ ਤੇਰੇ ਪਿੱਛੇ ਆ ਸਕਦਾ। ਸਤਿਗੁਰੂ ਨੇ ਬਾਣੀ ਅੰਦਰ ਇੱਕ ਗੱਲ ਬੜੀ ਖੂਬਸੂਰਤ ਆਖੀ, ਕਹਿਣ ਲੱਗੇ ਭਲਿਆ ਮੈਂ ਇਹ ਨਹੀਂ ਕਹਿੰਦਾ ਕਿ ਤੇਰੇ ਕੋਲ ਰਾਜ ਭਾਗ ਨਾ ਹੋਵੇ, ਹੋਵੇ ਕੱਟੀਏ ਤੇਰਾ ਅਹੰਗ ਰੋਗ, ਤੂੰ ਗੁਰਪ੍ਰਸਾਦ, ਉੱਥੇ ਵੀ ਗੁਰਪ੍ਰਸਾਦ ਦੀ ਲੋੜ ਹੈ, ਕੱਟੀਏ ਤੇਰਾ ਅਹੰਗ ਰੋਗ, ਤੂੰ ਗੁਰਪ੍ਰਸਾਦ ਕਰ ਰਾਜ ਯੋਗ, ਮੈਂ ਤੇਰੀ ਹਉਮੈ ਦੀ ਨਿਵਿਰਤੀ ਕਰਨਾ ਚਾਹੁੰਦਾ। ਅੱਜ ਕੇਵਲ ਤੂੰ ਦਮਗਜ਼ੇ ਮਾਰ ਰਿਹਾ ਹੈ, ਤੂੰ ਕੇਵਲ ਆਪਣੇ ਅਭਿਮਾਨ ਦੀਆਂ ਗੱਲਾਂ ਕਰ ਰਿਹਾ ਕਿ ਰਾਜ ਕਰੇਗਾ, ਮੈਂ ਕਰ ਸਕਣਾ ਮੇਰੇ ਸਾਹ। ਰੋਜ਼ ਤੁਸੀਂ ਅਸੀਂ ਪੜ੍ਹਨਾ ਅਤੇ ਮੈਂ ਕਈ ਵਾਰੀ ਹੈਰਾਨ ਵੀ ਹੁੰਦਾ ਕਿ ਸਾਡੇ ਕੋਲ ਕੇਵਲ ਅਤੇ ਕੇਵਲ ਚੈਲੇਂਜ ਅਤੇ ਦਮਗਜ਼ੇ ਹੀ ਨੇ। ਜੇ ਅਸੀਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਲਈਏ ਤਾਂ ਗੁਰੂ ਕਹਿੰਦਾ ਰਾਜ ਕਰ, ਪਰ ਉਸ ਰਾਜ ਵਿੱਚ ਹੋਂ ਨਾ ਹੋਵੇ, ਫਿਰ ਉਹ ਤੇਰਾ ਰਾਜ ਹੀ ਯੋਗ ਵੀ ਬਣ ਜਾਏਗਾ, ਫਿਰ ਤੈਨੂੰ ਵੱਖਰੇ ਯੋਗ, ਕਿਉਂਕਿ ਦੁਨੀਆਂ ਦੇ ਲੋਕਾਂ ਨੇ ਯੋਗ ਅਤੇ ਰਾਜ ਨੂੰ ਵੱਖਰਾ ਕਰ ਦਿੱਤਾ ਹੋਇਆ ਸੀ। ਯੋਗੀ ਜੰਗਲਾਂ ਨੂੰ ਚਲੇ ਗਏ ਸਨ, ਰਾਜ ਸਿੰਘਾਸਨਾਂ 'ਤੇ ਬੈਠੇ ਲੋਕ ਯੋਗੀ ਨਹੀਂ ਸਨ ਅਤੇ ਯੋਗੀ ਜਿਹੜੇ ਸਨ ਉਹ ਰਾਜੇ ਨਹੀਂ ਸਨ। ਗੁਰੂ ਨੇ ਆਖਿਆ ਨਹੀਂ, ਮੈਂ ਇਕੱਠਾ ਕਰ ਰਿਹਾ ਇੱਕ ਮਤ ਜਿਹੜੀ ਗੁਰੂ ਦੀ ਅਗਵਾਈ ਵਿੱਚ ਮਿਲਣੀ ਹੈ, ਉਹਨੇ ਰਾਜ ਅਤੇ ਯੋਗ ਨੂੰ ਇਕੱਠਾ ਕਰਨਾ ਹੈ। ਮੈਂ ਭਾਈ ਸਾਹਿਬ ਭਾਈ ਗੁਰਦਾਸ ਜੀ ਦੀ ਜਦੋਂ ਇਹ ਵੀ ਲਾਈਨ ਪੜ੍ਹਨਾ ਤਾਂ ਹੈਰਾਨ ਹੁੰਦਾ, ਭਾਈ ਸਾਹਿਬ ਨੇ ਆਖਿਆ ਭਗਤ ਵੱਡਾ ਰਾਜਾ ਜਨਕ ਹੈ,
ਤੇ ਮੈਂ ਹੈਰਾਨ ਹੋਇਆ ਹੈ ਭਗਤਾਂ ਵਿੱਚ ਵੀ ਕੋਈ ਵੱਡਾ ਛੋਟਾ ਹੁੰਦਾ ਹੈ ਦੁਨੀਆਂ ਦੇ ਅੰਦਰ ਤਾਂ ਵੱਡੇ ਛੋਟੇ ਹੈ ਪਰ ਭਗਤਾਂ ਵਿੱਚ ਵੀ ਇਹ ਸਵਾਲ ਖੜਾ ਹੋ ਗਿਆ ਇਹ ਭਗਤ ਵੱਡਾ ਹੈ ਇਹ ਭਗਤ ਛੋਟਾ ਹੈ ਇਹਦਾ ਮਤਲਬ ਜਿਹਨੂੰ ਅਸੀਂ ਇੱਕ ਨੂੰ ਭਗਤ ਵੱਡਾ ਆਖਾਂਗੇ ਬਾਕੀ ਜੀ ਉਹਨੂੰ ਛੋਟਾ ਮੰਨਾਂਗੇ ਉਹਦੇ ਮੁਕਾਬਲੇ ਪਰ ਭਾਈ ਸਾਹਿਬ ਨੇ ਇਹ ਗੱਲ ਕਹਿਣ ਦੇ ਨਾਲ ਜਿਹੜੀ ਅਗਲੀ ਗੱਲ ਆਖੀ ਨਾ ਉਹਨੇ ਗੱਲ ਸਪਸ਼ਟ ਕਰ ਦਿੱਤੀ ਕਹਿਣ ਲੱਗੇ ਭਗਤ ਵੱਡਾ ਰਾਜਾ ਜਨਕ ਹੈ ਕਿਉਂ ਕਿਉਂਕਿ ਗੁਰਮੁਖ ਮਾਇਆ ਵਿੱਚ ਉਦਾਸੀ ਰਾਜ ਵਿੱਚ ਹੁੰਦਿਆਂ ਹੋਇਆਂ ਜੋਗੀ ਉਦਾਸੀ ਕੀ ਹੈ ਜਿਹਦੇ ਕੋਲ ਕੁਝ ਨਾ ਹੋਵੇ ਹੈ ਰਾਜ ਵਿੱਚ ਬੈਠਾ ਮਾਇਆ ਦੌਲਤ ਵਿੱਚ ਬੈਠਾ ਪਰ ਉਦਾਸੀ ਕੋਲ ਕੁਝ ਵੀ ਨਹੀਂ ਕੋਈ ਕਹਿ ਸਕਦਾ ਕੋਈ ਭਲਾ ਰਾਜ ਭਾਗ ਵਾਲਾ ਹੋਵੇ ਤਖ਼ਤ ਸਿੰਘਾਸਨ ਤੇ ਬੈਠਾ ਹੋਵੇ ਤੇ ਆਖੇ ਜੀ ਮੇਰੇ ਕੋਲ ਤਾਂ ਕੁਝ ਨਹੀਂ ਐਵੇਂ ਵੱਡਾ ਨਹੀਂ ਭਾਈ ਸਾਹਿਬ ਨੇ ਇੱਕ ਲਫ਼ਜ਼ ਦੇ ਅੰਦਰ ਇੱਕੋ ਲਾਈਨ ਵਿੱਚ ਦੋਨੋਂ ਗੱਲਾਂ ਸਪਸ਼ਟ ਕੀਤੀਆਂ ਕਹਿਣ ਲੱਗੇ ਭਗਤ ਵੱਡਾ ਰਾਜਾ ਜਨਕ ਹੈ ਗੁਰਮੁਖ ਮਾਇਆ ਵਿੱਚ ਉਦਾਸੀ ਜਿਹਦੇ ਕੋਲ ਸੁੱਖ ਦੇ ਸਮਾਨ ਹੋਣ ਜਿਹਦੇ ਕੋਲ ਰਾਜ ਭਾਗ ਹੋਵੇ ਪਰ ਕੱਟੀਏ ਤੇਰਾ ਅਹੰਗ ਰੋਗ ਤੂੰ ਗੁਰਪ੍ਰਸਾਦ ਕਰ ਰਾਜ ਜੋਗ ਇਹ ਗੱਲ ਨਿਰਭਰ ਕਰਦੀ ਹੈ ਮਤ 'ਤੇ ਗੁਰੂ ਇਹ ਮਤ ਦਿੰਦਾ ਹੈ ਅਤੇ ਇੱਥੇ ਸਵੱਈਏ ਦੀ ਆਖਰੀ ਲਾਈਨ ਅੰਦਰ ਕਹਿਣ ਲੱਗੇ ਭਲਿਆ ਜੇ ਤੂੰ ਸੱਚਮੁੱਚ ਗੁਰੂ ਦੀ ਮੱਤ ਚਾਹਨਾ ਜਿਹੜੀ ਤੇਰੇ ਰਸਤੇ ਦੇ ਜੀਵਨ ਦੀਆਂ ਸਾਰੀਆਂ ਔਕੜਾਂ ਚੁਣ ਦੇਵੇ ਜੇ ਤੂੰ ਰਿੱਧੀਆਂ ਸਿੱਧੀਆਂ ਰਾਜ ਭਾਗ ਲੈਣਾ ਚਾਹਨਾ ਤਾਂ ਸੰਸਾਰ ਦੀ ਕਿਸੇ ਹੋਰ ਮੱਤ ਨਾਲ ਨਹੀਂ ਲੈ ਸਕੇਗਾ ਆ ਗੁਰੂ ਨਾਲ ਜੁੜ ਜਾ ਜਿਸ ਦਿਨ ਤੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਵਿੱਚ ਜੀਵਨ ਦਾ ਆਰੰਭ ਕਰੇਗਾ ਉਸ ਦਿਨ ਤੈਨੂੰ ਇਹੋ ਜਿਹੀ ਗੁਰੂ ਕੋਲੋਂ ਮੱਤ ਮਿਲੇਗੀ ਕਿ ਦੁਨੀਆਂ ਦੇ ਸੁੱਖ ਤੇਰੇ ਪਿੱਛੇ ਹੋਣਗੇ ਤੂੰ ਉਸ ਰਾਜ ਭਾਗ ਵਿੱਚ ਬੈਠਾ ਹੋਇਆ ਵੀ ਭਗਤ ਵੱਡਾ ਰਾਜਾ ਜਨਕ ਹੈ ਗੁਰਮੁਖ ਮਾਇਆ ਵਿੱਚ ਉਦਾਸੀ ਵਾਲਾ ਹੋਵੇਗਾ ਇਹੋ ਗੱਲ ਅਖੀਰਲੀ ਲਾਈਨ ਅੰਦਰ ਸਵੱਈਏ ਵਿੱਚ ਆਖੀ ਗਈ ਜੋਹਰ ਬੁੱਧ ਰਿੱਧ ਸਿੱਧ ਚਾਹਤ ਜੋਹਰ ਬੁੱਧ ਰਿੱਧ ਸਿੱਧ ਚਾਹਤ ਗੁਰੂ ਗੁਰੂ ਗੁਰ ਕਰ ਮਨ ਮੋਏ ਗੁਰੂ ਗੁਰੂ ਗੁਰ ਕਰ ਮਨ ਮੇਰੇ ਗੁਰੂ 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 ਗੁਰ ਕਰ ਮਨ ਤਾਰਨ ਤਾਰਨ ਸਮਰੱਥ ਕਲ ਯੁਗ ਤਾਰਨ ਤਾਰਨ ਸਮਰੱਥ ਕਲ ਯੁਗ ਸੁਨਿਤ ਸਮਾਦ ਸ਼ਬਦ ਜਿਸਕੇ ਸੁਨਤੇ ਸਮਾਦ ਸ਼ਬਦ ਜਿਸਕੇ ਰੇ ਗੁਰੂ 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 ਗੁਰ ਕਰ ਮਨ ਮੇਰੇ ਗੁਰੂ ਕਰ ਮਨ ਮੇਰੇ ਗੁਰ ਕਰ ਮਨ ਮੇਰੇ ਗੁਰ ਕਰ ਮਨ ਮੇਰੇ ਜੀਵਨ ਦੀ ਸਫਲਤਾ ਦਾ ਰਾਜ਼
एक लफज विच है जिन्हों सफलता की कुंजी आखने कहते ने वो है बुद्ध ते मत ते ओ मत बुद्ध जिहड़ी कंश विचों नहीं मिलती सतगुरु मिले है मत उपजे तां ए सोझी पाए ना काशी मत उपजे ना का अज की हालत है अज असी कांशी वालियां दी मत लैने साडे फैसले कांशी वालियां दी मत ते खड़े ने उतों जो ऑर्डर हुंदा है उतों जो मैसेज मिलदा है उही साडे हुक्मनामे हुंदे ने उही साडे फैसले हुंदे ने आ दुखांत है गुरु कहंदे ने नहीं मत लै गुरु कोलों कांशी वालियां कोलों नहीं ना कांशी मत उपजे ना कांशी जत मत जाए सतगुर मिले है मत उपजे इस वेले इको एक फैसला कौम की चढ़ती कला मनुखता की चढ़ती कला करने वाला है कि असी अपने जीवन लई हर मत श्री गुरु ग्रंथ साहब कोलों लईए श्री गुरु ग्रंथ साहब के दुआले बैठ जाइए जो गुरु मत देवे वो सारे उनके अंगे सिर झुका दीए एकता भी हो जाएगी प्यार भी हो जाएगा चढ़ती कला भी हो जाएगी अजे तक तो असी कांशी वाले को मत लै लै गए अगह तुरने साडा सहारा जीवन की अगवाई करने वाले कांशी वाले ने ते जिन्हों बाबा कबीर श्री गुरु ग्रंथ साहब विच बैठे हुए चैलेंज कर रहे हैं ते कहने ना काशी मत उपजे ना काशी मत जाए सतगुर मिले मत उपजे ता ए सोजी पाए बुद्धि दी मत दी जरूरत है इंदे बिना कुछ नहीं जीवन दी अगवाई हमेशा मत दे सहारे है पर ओ मत काशी दी नहीं ओ मत श्री गुरु ग्रंथ साहिब दी इन्हां शब्दां नाल खिमा दा जा चुका फतेह बुलाओ वाहिगुरु जी का खालसा वाहिगुरु जी की